आप तो हाजी है बंदे नमाज उम्मत का छट बन गए और सर से भी जी क्यामत आई वह आगाज नमाज तो है नमाज जी की बिकदरी शुरू हो गई जिस दौर का मैं नौहा पढ़ रहा ना कि मुसलमानों से उस क्यामत बरपा हो रही थी जिस परों फरजंदे रसूल नूं निकलना पिया मैदान अपनियां भैणा और बच्चे लैके भी बिल्कुल पटली बदल गई है यो रस्ता नहीं रहा जिहड़ा अल्लाह दे रसूल दस्सिया सी इत्थे कम खराब है वरना हर बंदा बड़े बड़े मुहब्बे वाले बैत मैनू पुछदे आ ते इमाम हुसैन यार बच्चे और औरतों क्यों रह गया यकीन जानो अगर वह बच्चे और औरतां ना होंदियां तो हुज्जत तमाम ना होंदी बिल्कुल कुछ भी नहीं सी बनना हुकूमत ने प्रोपेगेंडा कर देना सी एक आदमी यार फितना पैदा करना चाहुंदा सी बागी सी उन्हें कतल कर मगर जदों बच्चे जानते भी जुलम औरतों तक भी जुलम फिर मुसलमानों की अखा खुलियां और एक आलम दिन मैंने कहना बाद कोई हलचल हुई मक्का मदीना कूफा बसर कितने इन्होंने चैन नसीब नहीं हुआ मुसलमान जोड़े से वो जानते थे कि इमाम हुसैन की ये बच्चियाँ कि सब जगह क्यामत बरपा होगी बहुत बुरा हाल होया और जिमें मौलाना अबुल कलाम आजाद फरमाते जोड़ा है 90 साल बाद 132 इन्हों कबर तक पुट के लोगों ने मुड़ के हड्डियाँ साड़ियाँ खलीफा दियाँ वो तुहाड़ा की ख्याल है बस मुस्लिम खुरासानी की तहरीक हज़रत इमाम हुसैन के खून के कतरे जड़े मिले थे ना मिट्टी उन्होंने उम्मत को जगा दिता ये रसूला का बच्चा है मजलूमी मारिया गया और मौलाना अहमद खान बरेली रहमत अल्लाह ने जरा सलाम लिखा वो बहुत प्यारी बात की नचौड़ कर दिता उस शहीद बला शाह गुरुओं कबा गुरुओं कबा आख्या कि जरा कबा सी कुर्ता नेजियां तो तलवारों के जख्म ना जिमें फुल बूटे बने होंगे ना कुर्ते के इस तरह वह कबा जी खून के नाल बूटे बूटे उस शहीद बला शाह गुरुओं कबा बेकसे दस्ते गुरबत पे लाखों सलाम अपने वतनों दूर उजाड़ दे अंदर जिथे 3 लागे आबादियां और इमाम ने कहा मैंने इन्हें किसी से उतर लैन दो और उन्हें कहा मैं बेबस मैंने हुक्म आया ऐसी जगह च उतार जिथे ना पानी होवे ना साया बेकसे दस्ते गुरबत पे लाखों सलाम तो एक की मुसीबत सलाम पर आई और सारे तो बड़ी मुसीबत जो नतीजे चे इन्होंने दीन बदलना शुरू किया वो अजे बारे अल अलम शामिक फी सार हक के अल अला बाहे वल मसाए यह भी किताब लोगों आम नहीं मिल यमन चालम से 2 सदियां पहला 1180 हिजरी पाते मक्के आ गए फिर यमन से ही मुनादरे मक्के मुनादरे हक क्या ने और किताब का ना ही रखा कि मैं झंडा बुलंद करता कि ना बाप दादे ने मनना ना उस्तादा ने मनना जो हक है वह कहना रेस्तुल्ला मलबानी जैसे लोग शौकानी जैसे मुकबली जैसा जमना को साले मुकबली ने जो लिख छड़िया कमाल कर दी और ये समझ सफे से 238 होर जो हज़रत मुआविया के बारे क्या उन्होंने की कहना आंदा खीर हो गई यार वतरा हौला अल्लज़ीन यनकमून अला अलीन क़िताल अल बग़ाद जेड़ा टुट पूंजिया उठता ना अली ने यार की किया बीबी आयशा ना जंग की है तरा जबैर कतल किया फलाना जंग की जंगा से तबसरे चली आह करता रहा आर करता रहा युहस्सिनून अलमन सन लाना और अलमनाबिर फी दुनिया जवाम मुसलमीन मुन वक्त ला वक्त उमर बिन अब्दुल अजीज अल्लाह अकबर अरबात राशिदीन रजी अल्लाह अनु अनु हां हां दे जो जैसे आदमी ने मिंबरां ते मुसलमानों के जुमे के खुतबे और ईद के खुतबे अली ते लानत करनु सुन्नत करार देता और स्पेन तो लैके सिंध तक अली ते लानत होवे खतीब जुमा पढ़ावे या ईद का खुतबा दे क्या कि अली यार उससे मोहब्बत रखने वालों पर लानत ते मुसलमान बेचारे बैठे रहे आंदा वो जिस शख्स ने एक किया अली ते इतराज कर दे अगर जिन्हें सुन्नत बनाता और मैंबरां ते हुंदा रहा अपने उहदे जमाने तो लैके उमर बिन अब्दुल अजीज दे जमाने उमर बिन अब्दुल अजीज ने आख्या अल्लाह अकबर अरबात राशिदीन ये वाकई भावें बनो मैया च मगर पहले 4 खलीफा के नाल रल गया ये खलीफा राशिद होया इन्हें सही काम किया अल्लाह इत्ते भी राजी वज माना सब आलियन फौकल मनाबिर वजाल सुनना तस्वर इंदौला एक ही फिक्रा बड़ा इत्ते किताबा लिखिया जा आंदा कुछ गुनाह भी इन्होंने किया आंदा मुआविया ने अली ते लान और उन्होंने सुन्नत करार दे देना जुमे और ईद दे खुतबे तस्वर इंदौला ये होंदया होया और सारे गुनाह जड़े ना बिल्कुल मामूली होर सारे कतल गाज कुछ भी नहीं ऐडा जुलम कि जी तलवार ना इस्लाम फैलिया से जे बारे शायरों ने कहा अगर मक्के चबू तालिब का बाप ना होंदा अली का
ਔਰ ਮਦੀਨੇ ਜੜੀ ਨਾ ਹੁੰਦਾ ਤਾਂ ਇਸਲਾਮ ਕਿੱਥੇ ਖੜਾ ਹੁੰਦਾ? ਉੱਥੇ ਬਾਪ ਖੜਾ ਰਿਹਾ, ਉਹ ਇਸਲਾਮ ਲਿਆ ਕਿ ਨਹੀਂ, ਰਫੜ ਵੱਖਰਾ। ਮਗਰ ਕਿਸੇ ਮੁਸਲਮਾਨ ਨੂੰ ਇਹਦੇ ਸ਼ੁਬਾ ਸ਼ੱਕ ਨਹੀਂ ਕਿ ਜਿੰਨਾ ਸਾਥ ਉਹਨੇ ਦਿੱਤਾ ਹਜ਼ੂਰ ਦੇ ਪਿੱਛੇ ਖੜਾ ਰਿਹਾ, ਉਹਦੀ ਜ਼ਿੰਦਗੀ 'ਚ ਕਿਸੇ ਬੰਦੇ ਨੇ ਹਜ਼ੂਰ ਨੂੰ ਉਂਗਲੀ ਲਾਈ। ਔਰ ਬਾਅਦ ਚਲੀ ਨੇ ਜਿਹੜਾ ਕਿਹੜਾ ਮਾਰਕਾ ਜਦ ਚਲੀ ਨੇ ਝੰਡਾ ਨਹੀਂ ਚੁੱਕਿਆ ਉਸ ਬੰਦੇ 'ਤੇ ਖੁਦਾ ਦੇ 'ਤੇ ਲਾਨ ਅੱਲਾ ਲਈ ਮਨ ਹੱਬਾ, ਜਿਹੜਾ ਅਲੀ ਯਾਰ ਜਿਹੜੇ ਉਹਦੇ ਨਾਲ ਮੁਹੱਬਤ ਰੱਖਦੀ। ਇਸ ਤੋਂ ਹੀ ਲੋਕ ਜਿਹੜੇ ਸੀ ਬੇਚਾਰੇ ਕਹਿਣ ਯਾਰ ਉਹ ਜਿਹਨੇ ਇਸਲਾਮ ਦੀ ਆਹ ਖਿਦਮਤ ਸਰ ਅੰਜਾਮ ਦੀ ਉਹਦੇ 'ਤੇ ਲਾਨ। ਔਰ ਜਿਹੜੇ ਮੱਕਾ ਫਤਿਹ ਹੋਣ ਤੱਕ ਇਸਲਾਮ ਦੇ ਦੁਸ਼ਮਣ ਸੀ ਔਰ ਝੰਡਾ ਲੈ ਕੇ ਮੁਕਾਬਲੇ 'ਚ ਹਜ਼ੂਰ ਦੇ ਆਉਂਦੇ ਸੀ ਔਰ ਸਿਰਫ ਉੱਥੇ ਮੁਆਫ਼ੀ ਮਿਲੀ, ਹਜ਼ਰਤ ਉਸਮਾਨ ਦੇ ਖੂਨ ਦਾ ਟੌਂਗ ਰਚਾ ਕੇ ਤਖ਼ਤ 'ਤੇ ਬਹਿ ਗਏ। ਮਹਾਜਰ ਅਨਸਾਰ ਸਾਰੇ ਸਾਹਬ ਸਾਹਬ ਕਰਦੇ, ਸਾਹਬ 'ਤੇ ਬੈਠੇ ਰਹਿ ਗਏ, ਮੂੰਹ ਤੱਕ 'ਤੇ ਰਹਿ ਗਿਆ। ਇੱਕ ਆਦਮੀ ਤਰੀਕ ਜਿਹਨੂੰ ਮੁਆਫ਼ੀ ਮਿਲੀ ਸੀ ਮੱਕੇ 'ਤੇ ਉਹ ਤਖ਼ਤ 'ਤੇ ਆ ਗਿਆ ਔਰ ਗਾਂ ਆਪਣੀ ਨਸਲ ਹੀ ਬਣਾ ਦਿੱਤਾ। ਅਤੇ ਅਲੀ ਦੇ ਵੈਰ ਪੈ ਗਿਆ ਵੀ ਉਹ ਕਿਉਂ ਇਸਲਾਮ ਦੀ ਮਦਦ ਕਰਦਾ ਰਹੇ, ਹਾਲਾਂਕਿ ਅਲੀ ਕੋਈ ਥੋੜ੍ਹੀ ਜਿਹੀ ਸ਼ਾਇਦ। ਮੈਂ ਦੋ ਚਾਰ ਰਵਾਇਤਾਂ ਜਿਹੜੀਆਂ ਇਮਾਨ ਤਾਜ਼ਾ ਕਰਨੀ ਸੁਣਾਉਣੀਆਂ, ਵਿਆਹ ਜਾਂ ਤਾਂ ਪਰਵੇਜ਼ੀ ਹੋ ਜਾਓ ਕਿ ਹਦੀਸ ਕੋਈ ਸ਼ਾਇਦ, ਇਹ ਸਭ ਦਰਿਆ ਬੁਰਦ ਕਰੋ, ਕੁਛ ਨਹੀਂ ਨਾ ਅਬੂ ਬਕਰ ਸੀ ਕੋਈ ਨਾ ਉਮਰ, ਇਹ ਸਾਰਾ ਕਿੱਸਾ ਸਾਰਾ ਐਵੇਂ ਹੈ। ਅਤੇ ਜਾਂ ਕਿਤਾਬਾਂ ਮੰਨੀਆਂ ਤਾਂ ਕੱਢ ਕੇ ਦੱਸੋ ਵੀ ਇਹਨਾਂ 'ਚ ਕੋਈ ਖਾਮੀ ਹੈਗੀ ਜਿਹੜੀ ਗੱਲਾਂ ਮੈਂ ਸੁਣਾਉਣਾ, ਜ਼ਈਫ ਹੈ ਕਮਜ਼ੋਰ ਹੈ। ਔਰ ਅਗਰ ਨਹੀਂ ਤਾਂ ਤੁਸੀਂ ਕਿਉਂ 1400 ਸਾਲ ਹੋ ਗਏ ਮਰ ਮੁੱਕ ਗਏ, ਅੱਜ ਵੀ ਤੁਸੀਂ ਉਹਨਾਂ ਦਾ ਦਿਫਾਅ ਕਰਦੇ, ਉਹਨਾਂ ਦੇ ਖੁਸ਼ਾਮਦੀ ਔਰ ਚੋਰੀ ਚੁੱਕਦੇ? ਉਹ ਇੱਕ ਨਸਲ ਹੈ ਬਿਲਕੁਲ ਜਿਹਨੂੰ ਸ਼ੋਰਸ਼ ਕਸ਼ਮੀਰੀਆਂ ਦਾ, ਸੋਚਾ ਹੂੰ ਉਸੀ ਕੌਮ ਕੇ ਬਾਹਰ ਸਾਮ ਹੈ ਜਿਸ ਨੇ ਔਲਾਦ ਦੇ ਪੈਂਬਰ ਕਾ ਤਮਾਸ਼ਾ ਦੇਖਿਆ। ਤੁਸੀਂ ਉਹਨਾਂ ਦੀ ਔਲਾਦ ਕਿ ਉਹਨਾਂ ਉਂਝ ਸ਼ਹੀਦ ਕੀਤਾ, ਤੁਸੀਂ ਉਹਨਾਂ ਕਾਤਲਾਂ ਦਾ ਦਿਫਾਅ ਕਰਦੇ ਔਰ ਮੈਂਬਰਾਂ 'ਤੇ ਉਹਨਾਂ ਦੀ ਸ਼ਾਨਾ ਬਿਆਨ ਕਰਦੇ? ਹਾਲਾਂਕਿ ਅੱਲਾਹ ਦੇ ਰਸੂਲ ਸਲਾਮ ਨੇ ਹਦੀਸ ਪਾਕ ਫਰਮਾਇਆ, ਅਲ ਮੁਸਤਦਰਕ ਅਲ ਸੈਯਨ ਫਿਲ ਹਦੀਸ, ਔਰ ਇਹਦਾ ਸਮਝੋ ਤੀਸਰੀ ਜਿਲਦ ਦਾ 149 ਇਹਦੇ ਹੁੰਦੇ ਆ। ਯਾਰੋ ਸਾਨੂੰ ਆਪਣੇ ਇਮਾਨ ਦੀ ਫਿਕਰ ਨਹੀਂ। ਅੱਲਾਹ ਦੇ ਰਸੂਲ ਅਲੈਹਿ ਸਲਾਮ ਨੇ ਫਰਮਾਇਆ, ਫਲਾ ਅੰਨਾ ਰਜੁਲਨ ਸਫਾ ਨਾ ਬੈਨ ਰੁਕਨੇ ਵਾਲ ਮਕਾਮ, ਅਗਰ ਕੋਈ ਸ਼ਖਸ ਹਜਰ ਅਸਵਦ ਔਰ ਮਕਾਮ ਇਬਰਾਹਿਮ ਦੇ ਦਰਮਿਆਨ ਦੋਵੇਂ ਪੈਰ ਜੋੜ ਕੇ ਖੜਾ ਰਹੇ ਤਾਂ ਸੱਲਾ ਸਾਮ ਉਮਰ ਪਰ ਨਮਾਜ਼ਾਂ ਪੜ੍ਹੇ ਅਤੇ ਉਮਰ ਪਰ ਰੋਜ਼ੇ ਰੱਖੇ, ਵਾਹ ਮੁਬਗਜ਼ੁਲ੍ਲਾਹ ਅਹਿਲ ਬੈਤ ਮੁਹੰਮਦ ਹਨ, ਅਤੇ ਰਸੂਲਾਂ ਦੇ ਖਾਨਦਾਨ ਅਹਿਲ ਬੈਤ ਦਾ ਦੁਸ਼ਮਣ ਹੋਵੇ, ਦਿਲ 'ਚ ਉਹਦੇ ਕੀਨਾ ਬੁਗਜ਼ ਹੋਵੇ, ਦਖਲ ਅੰਦਾਰ ਜਹੰਨਮ ਜਾਣਾ ਉਸ ਬੰਦੇ ਖੁਦਾ ਦੇ ਨੇ, ਉਹਨੂੰ ਕੀ ਨਮਾਜ਼ ਔਰ ਮੱਕੇ 'ਚ ਰੋਜ਼ੇ ਰੱਖਣਾ ਮਿਲਣਾ। 149 ਤੀਸਰੀ ਇਮਾਮ ਵੀ ਆਉਂਦੇ ਸਹੀ ਹੈ ਅਤੇ ਥੱਲੇ ਇਮਾਮ ਜ਼ਹਬੀ ਵੀ ਆਉਂਦਾ ਸਹੀ। ਅੱਲਾਹ ਦਾ ਰਸੂਲ ਆਉਂਦਾ ਮਕਾਮ ਇਬਰਾਹਿਮ ਹਜ਼ਰ ਅਸਵਦ ਦੇ ਦਰਮਿਆਨ ਖੜੋ ਕੇ ਪੈਰ ਜੋੜ ਕੇ ਤੁਸੀਂ ਸਾਰੀ ਉਮਰ ਨਮਾਜ਼ਾਂ ਪੜ੍ਹੋ ਅਤੇ ਰੋਜ਼ੇ ਰੱਖਦੇ ਰਹੋ ਅਤੇ ਆਲੇ ਮੁਹੰਮਦ ਨਾਲ ਬੋਝ ਰੱਖੋ ਤੁਸੀਂ, ਔਰ ਆਲੇ ਮੁਹੰਮਦ ਕੋਈ ਛੁਪੇ ਰਹਿ ਗਏ? ਅੱਲਾਹ ਦੇ ਰਸੂਲ ਨੇ ਘੁੱਲ ਕੇ ਰਹਿਣ ਦਿੱਤੇ ਵੀ ਕੌਣ? ਸਾਰੀ ਦੁਨੀਆ ਨੇ ਵੇਖਿਆ ਵੀ ਜਦੋਂ ਯਹੂਦੀ ਆਏ ਨਜ਼ਰਾਨ ਦੇ ਰਸੂਲ ਨਾਲ ਬਹਿਸ ਮੁਨਾਜ਼ਰਾ ਆਇਆ, ਸੂਰਤ ਆਲੇ ਇਮਰਾਨ ਕੱਢ ਕੇ ਵੇਖੋ। ਅਖੀਰ ਗੱਲ ਇੱਥੇ ਹੋਈ, ਅੱਲਾਹ ਨੇ ਆਪਣੇ ਨਬੀ ਨੂੰ ਦੱਸਿਆ ਕਿ ਵਿੱਚੋਂ ਮੰਨਦੇ ਤੈਨੂੰ ਨਬੀ ਮਗਰ ਉਤਰੋਂ ਆਪਣੀ ਕੌਮ ਦੀ ਖਾਤਰ ਨਾ ਕਰੀ ਜਾਂਦੇ। ਇਸ ਤੋਂ ਇਹਨਾਂ ਦਾ ਇਲਾਜ ਹੈ, ਇਹ ਵੀ ਆਪਣੇ ਆਪ ਨੂੰ ਆਪਣੀ ਕੌਮ ਦੇ ਪੇਸ਼ਵਾ ਦੇ ਪੀਰ ਰਾਹਬਰ ਦਰਵੇਸ਼ ਲੋਕ ਆ, ਆਮ ਮੌਲੀਆਂ ਨੂੰ ਵੀ ਨਹੀਂ, ਇਹਨਾਂ ਨੂੰ ਦਾਵਤ ਦਿਓ ਤੁਸੀਂ ਆਪਣੇ ਬੱਚੇ ਲੈ ਆਓ ਅਤੇ ਆਪਣੀਆਂ ਔਰਤਾਂ, ਅਤੇ ਆਪ ਵੀ ਆ ਜਾਓ ਅਤੇ ਮੈਂ ਵੀ ਆਪਣਾ ਆਪ ਜਿਹੜੇ ਹੈਗੇ ਆ ਲੈ ਕੇ ਆਪਣੇ ਬੱਚੇ ਔਰਤਾਂ ਮੈਦਾਨ 'ਚ ਆ ਜਾਣ, ਅਤੇ ਬਦਦੁਆ ਕਰਨ ਮੁਬਾਹਲਾ ਜਿਹੜਾ ਫਰੀਕ ਝੂਠਾ ਉੱਥੇ ਖੁਦਾ ਦਾ ਅਦਾਬ ਆ ਜਾਏ ਕਸਬਾ। ਜਦੋਂ ਇਹ ਆਇਤ ਹਜ਼ੂਰ ਅਲੈਹਿ ਸਲਾਮ ਨੇ ਸੁਣਾਈ ਔਰ ਬੁਲਾਇਆ ਉਸ ਵੇ, ਇਹ ਦੱਸਣ ਲਈ ਕਿ ਪੈਗੰਬਰ ਨੂੰ ਆਪਣੀ ਗੱਲ ਜ਼ਰਾ ਸ਼ੁਬਾ ਨਹੀਂ, ਅਜੇ ਮੌਕਾ ਕੋਈ ਨਹੀਂ ਆਇਆ, ਨਾ ਉਹ ਗਏ, ਨਾ ਆਪਣੇ ਬੱਚੇ ਲਿਆਏ, ਨਾ ਉਹਨਾਂ ਮਨਜ਼ੂਰੀ ਦਿੱਤੀ, ਮਗਰ ਹਜ਼ੂਰ ਪਾਕ ਅਲੈਹਿ ਸਲਾਮ ਨੇ ਅਲੀ ਸੱਦਿਆ, ਫਾਤਮਾ ਸੱਦੀ ਅਤੇ ਹਸਨ ਸੱਦਿਆ ਅਤੇ ਹੁਸੈਨ ਖਾਏ, ਰੱਖਿਆ ਅੱਲਾਹ ਮਹਾਉਲ ਅਲੀ, ਇਹ ਆ ਮੇਰੇ ਅਸਲੀ, ਮੈਂ ਇਹਨਾਂ ਨੂੰ ਲਾਇਆ ਕਿ ਅਗਰ ਮੈਂ ਝੂਠਾ ਤਾਂ ਮੈਂ ਔਰ ਮੇਰੇ ਬੱਚੇ ਹਲਾਕ ਹੋ ਜਾਣ। ਉਹਨਾਂ ਨੇ ਸ਼ਕਲਾਂ ਵੇਖ ਕੇ ਆਖਿਆ ਵੀ ਸਵੇਰੇ ਹਜ਼ੂਰ ਦੱਸਾਂਗੇ, ਵਕਤ ਲਿਆ ਅਤੇ ਆਪਸ ਕਹਿਣ ਲੱਗਾ, ਯਾਰ ਪਤਾ ਤੁਹਾਨੂੰ ਕਿ ਰਸੂਲ ਉਹ ਹੀ ਆ ਜਿਹੜਾ ਆਉਣਾ, ਸਿਰਫ ਆਪਣੇ ਲਾਲਚਾਂ ਬਦਲੇ ਤਾਂ ਆਪਣੀਆਂ ਗੱਦੀਆਂ ਨੇ ਅਸੀਂ ਨਹੀਂ ਮੰਨਦੇ, ਇਹ ਬਦਦੁਆਲ ਨਾ ਆਇਓ, ਜਿੱਦਾਂ ਵੀ ਜਾਨ ਛੁੜਾਈ ਜਾਂਦੀ। ਸਵੇਰੇ ਹੀ ਆਖਿਆ ਅੱਲਾਹ ਦੇ ਰਸੂਲ, ਬਦਦੁਆ ਨਹੀਂ ਕਰਨੀ, ਸਾਡੇ ਨਾਲ ਮੁਆਹਦਾ ਕਰ ਲਓ, ਜਿੰਨਾ ਦੇ ਖਰਾਜ ਦੇਈ ਜਾਵਾਂਗੇ ਅਸੀਂ ਲਗਾਨ ਦੇਈ ਜਾਵਾਂਗੇ, ਮੁਆਹਦਾ ਨਹੀਂ। ਉੱਥੇ ਇਮਾਮ ਮਖਸ਼ਰੀ ਤਫਸੀਰ ਕਿਸ਼ਾਬ ਲਿਖਦਾ, ਯਾਰ ਆਲੇ ਕਿਸ ਆਬਾਦ ਜਿਹੜੇ ਰਸੂਲਾਂ ਦੇ ਬੱਚੇ, ਇਹਨਾਂ ਦੀ ਏਦੋਂ ਵੱਡੀ ਸ਼ਾਨ ਉਮਤ ਨੇ ਕੀ ਵੇਖਣੀ? ਉਹ ਦਿਨ ਜਦੋਂ ਕੁਫਾਰ ਨਾਲ ਮੁਕਾਬਲਾ ਸੀ, ਬਦਦੁਆ ਸੀ ਕਿ ਜਿਹੜਾ ਫਰੀਕ ਝੂਠਾ ਉੱਤੇ ਗਜ਼ਬ ਹੋ ਜਾਏ, ਉਹ ਦਿਨ ਕੌਣ ਆਏ ਸੀ ਨਾ। ਇਸ ਤੋਂ ਫਰਮਾਇਆ ਜਿਹੜਾ ਰੁਕਨ ਦੇ ਦਰਮਿਆਨ ਔਰ ਮਕਾਮ ਇਬਰਾਹਿਮ ਖੜਾ ਰਹੇ ਅਤੇ ਨਮਾਜ਼ਾਂ ਪੜ੍ਹੇ ਅਤੇ ਰੋਜ਼ੇ ਰੱਖੇ, ਮਗਰ ਬੁਗਜ਼ ਹੋਵੇ, ਬੁਗਜ਼ ਦਿਲ 'ਚ ਆਪੇ ਪਤਾ ਲੱਗ ਜਾਂਦਾ, ਪਹਿਲਾਂ ਥੋੜ੍ਹੀ ਦੇਰ ਲੋਕ ਬਹਾਨੇ ਬਣਾਉਂਦੇ, ਨਹੀਂ ਅਸੀਂ ਬੁਗਜ਼ ਪਿੱਛੋਂ ਨਿਕਲ ਆਉਂਦਾ,
ਫਿਰ ਅਲੀ ਦੇ ਖਿਲਾਫ ਹੋ ਜਾਣਗੇ, ਹੁਸੈਨ ਦੇ ਖਿਲਾਫ ਹੋ ਜਾਣਗੇ, ਆਪੇ ਗੰਦ ਨਿਕਲ ਆਉਂਦਾ। ਬੈ ਨਹੀਂ, ਇਹਨਾਂ ਦੇ ਸੀਨੇ ਸਾਫ ਕੋਈ ਨਹੀਂ। ਫਿਰ ਅੱਲਾਹ ਦੇ ਰਸੂਲ ਸਲਾਮ ਨੇ ਹਜ਼ਰਤ ਅਲੀ ਰਜ਼ੀ ਅੱਲਾਹ ਤਾਲਾ ਦੇ ਬਾਰੇ ਫਰਮਾਇਆ, ਸਹੀ ਮੁਸਲਿਮ, ਯਾਨੀ ਇੱਕ ਬੰਦੇ ਨੂੰ ਕੁਫਰ ਔਰ ਈਮਾਨ ਦਾ ਮਿਆਰ ਕਸੌਟੀ ਬਣਾ ਦੇ। ਜੇ ਉਮਤ ਵੇਖਣਾ ਨਾ ਵੀ ਕਿਹੜਾ ਮੋਮਿਨ ਅਤੇ ਕਿਹੜਾ ਮੁਨਾਫਕ, ਉਹਦੀ ਇੱਥੇ ਲਾ ਦਿਓ, ਆਪੇ ਪਤਾ ਲੱਗ ਜੂ। ਇਹ ਸਹੀ ਮੁਸਲਿਮ ਦੇ ਪਹਿਲੀ ਜਿਲਦ ਦਾ ਕਿਤਾਬ ਉਲ ਈਮਾਨ ਹੈ। ਔਰ ਇਸ ਕਿਤਾਬ ਉਲ ਈਮਾਨ ਸੀ ਬਾਬ ਉਦ ਦਲੀਲ ਐਲਾਨ ਹੁਬ ਅਨਸਾਰ ਵਾਲੀ ਰਜ਼ੀ ਅੱਲਾਹ ਮਿਨ ਅਲ ਈਮਾਨ ਵਾਲਾ ਮਾਤੀ ਵ ਬੁਗਜ਼ਾ ਮਿਨ ਅਲਾ ਮਾਤਿਨ ਨਿਫਾਕ। ਚੈਪਟਰ ਹੀ ਹੈ ਅਨਸਾਰ ਨਾਲ ਮੁਹੱਬਤ, ਇਹ ਵੀ ਮੋਮਿਨ ਹੋਣ ਦੀ ਨਿਸ਼ਾਨੀ, ਮਦੀਨੇ ਵਾਲਿਆਂ ਉਹਨਾਂ ਨਾਲ ਬਹੁਤ ਮੁਨਾਫਿਕ ਹੋਣ ਦੀ ਲੱਭ। ਔਰ ਅਲੀ ਇਹਦਾ ਫਰਮਾਇਆ ਕਿੱਡੀ ਵੱਡੀ ਗੱਲ ਹੈ, ਫਰਮਾਇਆ ਕਾਲਾ ਅਲੀ ਹੁਣ ਹਜ਼ਰਤ ਅਲੀ ਰਜ਼ੀ ਅੱਲਾਹ ਫਰਮਾਇਆ ਵੱਲਦੀ ਫਲਕ ਅਲਹੱਬਤ, ਉਸ ਖੁਦਾ ਦੀ ਕਸਮ ਜਿਹਨੇ ਦਾਣੇ ਨੂੰ ਫਾੜਿਆ, ਦਾਣਾ ਫਟਦਾ ਫਿਰ ਪੌਦਾ ਨਿਕਲਦਾ ਵਿੱਚੋਂ, ਵਬਾਰਾ ਨਸਮਾ, ਔਰ ਜਿਹਨੇ ਜਾਨਾਂ ਪੈਦਾ ਕੀਤੀਆਂ, ਪੌਦੇ ਉਗਾਉਂਦਾ ਜਾਨਾਂ ਪੈਦਾ ਕਰ, ਉਸ ਅੱਲਾਹ ਦੀ ਕਸਮ ਹੈ। ਇਨਹੂ ਲਾਹਦਨ ਨਬੀ ਅਲ ਉਮੀ ਸੱਲਾ ਸਲਮ ਲਈਆ, ਅੱਲਾਹ ਦੇ ਪਾਕ ਨਬੀ ਉਮੀ ਨੇ ਮੈਨੂੰ ਇਹ ਤਾਕੀਦ ਕੀਤੀ ਸੀ, ਦੱਸਦਾ ਸੀ ਇਸ ਉਮਰ 'ਚ ਵੇਖਣੇ ਹੋਏ ਨਾ ਖਰੇ ਕਿਹੜੇ ਖੋਟੇ, ਅੱਲਾਹ ਯੁਹਿੱਬਾਨੀ ਇਲਾ ਮੋਮਿਨ, ਕਿ ਮੇਰੇ ਨਾਲ ਮੁਹੱਬਤ ਨਾ ਕਰੂਗਾ ਸਿਵਾਏ ਮੋਮਿਨ, ਮੋਮਿਨ ਜਿਹੜਾ ਹੋਊਗਾ ਮੇਰੇ ਨਾਲ ਮੁਹੱਬਤ ਅਲੀ ਨਾ ਕਰੂਗਾ, ਵਾ ਯੁਹਿੱਬਾਨੀ ਇਲਾ ਮੁਨਾਫਿਕ, ਔਰ ਜੋ ਤੇਰੇ ਨਾਲ ਬਹੁਤ ਕਰੂਗਾ ਨਾ ਪੜ੍ਹੇ ਕਲਮਾਂ 'ਚ ਮਰਜ਼ੀ ਕਰਦਾ ਫਿਰੇ ਮੁਨਾਫਿਕ। ਜਦੋਂ ਇਹ ਕਿਆਮਤ ਵੇਖੀ ਤੀ, ਇੱਕ ਸਾਰ ਦਿਨ ਸਾਧ ਸਾਹ ਜੀ ਰਜ਼ੀ ਅੱਲਾਹ ਸਾਹਬੀ ਅਨਸਾਰੀ ਨੂੰ ਬੁਲਾਇਆ, ਗਵਰਨਰ ਮਦੀਨਾ ਨੇ ਮਰਵਾਨੀ ਨੇ, ਔਰ ਕਹਿਣ ਲੱਗਾ ਤੂੰ ਅਲੀ 'ਤੇ ਲਾਨਤ ਕਰ। ਉਹਨੇ ਆਖਿਆ ਯਾਰ ਤੌਬਾ ਕਰੋ, ਕੋ ਖੁਦਾ ਦਾ ਨਾ ਮੰਨੋ। ਅਤੇ ਕਹਿਣ ਲੱਗਾ ਚੱਲ ਅਲੀ ਨਹੀਂ ਨਾ ਕਹਿਣਾ, ਤੂੰ ਇਹ ਕਹਿ ਦੇ ਲਾਨ ਅੱਲਾਹ ਬਤੁਰਾਬ, ਹੁਣ ਇਹ ਤਸ਼ਰੀਆਂ ਆਪਣੀਆਂ ਕਰਦੇ, ਨਹੀਂ ਨਹੀਂ ਉਹ ਮਾੜਾ ਚੰਗਾ ਬੁਰਾ ਸਾਫ਼ ਉਹਨੇ ਕਿਹਾ ਕਿ ਕਾਬੂ ਤਰਾਬ 'ਤੇ ਲਾਨਤ ਹੋਵੇ। ਉਹਨੇ ਆਖਿਆ ਤੌਬਾ ਤੌਬਾ ਤੋ, ਇਹੋ ਦਿਨ ਹਜ਼ਰਤ ਅਲੀ ਨੂੰ ਸਭ ਤੋਂ ਪਿਆਰਾ ਸੀ, ਜਿਹੜਾ ਰਸੂਲਾਂ ਨੇ ਮਿੱਟੀ ਝਾੜ ਕੇ ਆਖਿਆ ਕੌਮਾ ਬਤੁਰਾਬ, ਹਜ਼ਰਤ ਅਲੀ ਫਖਰ ਕਰਦਾ ਸੀ ਹਜ਼ੂਰ ਨੇ ਨਾਮ ਮੈਨੂੰ ਦਿੱਤਾ, ਤੂੰ ਉਹ ਨਾਂ ਲੈ ਕੇ ਮੇਰੇ ਕੋਲ ਲਾਨਤ ਕਰਵਾਉਣਾ। ਔਰ ਨਾਲ ਅੱਲਾਹ ਦੇ ਰਸੂਲ ਅਲੈਹਿ ਸਲਾਮ ਨੇ ਕਸਰ ਕੋਈ ਨਾ ਛੱਡੀ, ਉਮਤ ਦੇ ਕੰਨ ਖੋਲ੍ਹੇ, ਮਗਰ ਉਮਤ ਨੇ ਬਾਅਦ ਬਿਲਕੁਲ ਡਾਂਟ ਦੇ ਲਈ ਕੰਨਾਂ 'ਚ, ਅਲੀ ਰਜ਼ੀ ਅੱਲਾਹ ਅਨਹੁ ਜੋ ਕੁਛ ਹੁੰਦਾ ਰਿਹਾ ਭੁਲਾ ਹੀ ਦਿੱਤਾ। ਰਸੂਲ ਖੁਦਾ ਅਲੈਹਿ ਸਲਾਤ ਵ ਸਲਾਮ ਨੇ ਫਰਮਾਇਆ ਦੋਵਾਂ ਬੱਚਿਆਂ ਲਈ ਫਰਮਾਇਆ, ਇਹ ਸਮਝੋ ਸਹੀ ਹੁਰ ਜਾਮ ਸਰੀਰ ਵਜ਼ਿਆਦ ਜਲ ਫਤੁਲ ਕਬੀਰ ਤਾਰੀ ਮੁਹੰਮਦ ਨਾਸਰ ਦੀ ਨਾਲ ਬਣ ਸਹੀ ਅਲੱਗ ਕਰ। ਪਹਿਲਾਂ ਤਾਂ ਫਰਮਾਇਆ ਮਨ ਹੱਬਲ ਹਸਨਾ ਵਲ ਹੁਸੈਨਾ ਫਕਦ ਹੱਬਲ, ਇਹਦਾ ਕਹਾਂ ਹਜ਼ੂਰ ਨੇ ਕੀ ਆਖਣਾ, 5954 ਨੰਬਰ, ਕਿ ਜਿਹਨੇ ਹਸਨ ਨਾਲ ਮੁਹੱਬਤ ਕੀਤੀ ਔਰ ਹੁਸੈਨ ਨਾਲ ਕੀਤੀ ਉਹਨੇ ਮੇਰੇ ਨਾਲ ਮੁਹੱਬਤ ਕੀਤੀ। ਹਜ਼ੂਰ ਪਾਕ ਰੋਂਦੇ ਮਨ ਅਬਗਾਦਾ ਹੁਮਾ ਫਕਦ ਅਬਗਾਦ, ਜਿਹੜਾ ਇਹਨਾਂ ਦੋਵਾਂ ਦੇ ਖਿਲਾਫ ਬਗਜ਼ ਰੱਖੇ ਨਾ ਤਾਂ ਕੀਨਾ, ਉਹ ਦਰਦ ਅਸਰ ਮੇਰੇ ਨਾਲ ਹੀ ਤੇਰਾ, ਹਜ਼ੂਰ ਪਾਕ ਮੇਰੇ ਨਾਲ ਬਗਜ਼ ਰੱਖਦਾ। ਮੁਸਨਦ ਅਹਿਮਦ ਇਬਨ ਮਾਜਾ ਮੁਸਦਰ ਖਾਕਿਮ ਅਨਬੀ ਹੁਰੈਰਾ ਰਜ਼ੀ ਅੱਲਾਹ ਤਾਲਾ, ਅੱਗੇ ਫਰਮਾਇਆ ਮਨ ਹੱਬਾ ਅਲੀਨ ਫਕਦ ਹੱਬਨ, ਜਿਹੜਾ ਅਲੀ ਨਾਲ ਪਿਆਰ ਕਰੇ ਉਹ ਮੇਰੇ ਨਾਲ ਪਿਆਰ ਕਰਦਾ, ਮਨ ਅਬਗਦ ਅਲੀਨ ਫਕਦ ਅਬਗਦਨੀ, ਔਰ ਜਿਹੜਾ ਅਲੀ ਨਾਲ ਬੋਝ ਕਰੇ ਉਹ ਮੇਰੇ ਨਾਲ ਕਰਦਾ। ਇਹ 5963 ਮੁਸਤਦਰ ਖਾਕਮ ਉਹਦੇ ਵੱਲ ਨਾ ਹਜ਼ਰਤ ਸਲਮਾਨ ਫਾਰਸੀ ਦੇ, ਇੱਕ ਪਾਸੇ ਰਸੂਲ ਆ ਕਹਿਣ ਰਿਹਾ ਵੀ ਮੋਮਿਨ ਮੁਨਾਫਿਕ ਦੀ ਪਹਿਚਾਣ ਹੈ ਅਲੀ, ਉਹਦੇ ਨਾਲ ਮੁਹੱਬਤ ਮੇਰੇ ਨਾਲ ਮੁਹੱਬਤ ਆਪਣਾ ਫਰਮਾਇਆ, ਬੁਗਲ ਹੋਇਆ ਕੀ ਫਿਰ ਨਮਾਜ਼ਾਂ 'ਚ